जदों सिख इतिहास विच किसी भी बीबी का जिक्र किया जाता है तो बीबी मुमताज जी का नाम सब तो उपर आता है। बड़ा घना संघना जंगल है जी। जे मैं सोचा कि ये मैं लंघ जावगा तो यह पॉसीबल नहीं है। कई चुकी फिरते बापू जी होनी भी सैकल के उत्ते। असली पंजाब है जी, असली मेहनत कि गुरु हरगोबिंद साहब जी महाराज सिर्फ 25 सिखां दे नाल आ रहे हैं तो इन्होंने सतगुरु जी का रस्ता रोक लिया। ये पिंड के दूजे पासे गुरद्वारा जंगसर साहिब है। धन धन श्री गुरु नानक देव साहब महाराज जी की कृपा नाल चलती हुई यात्रा संगत जी रोपड़ जिले च पिछली वीडियो आप जी के नाल सांझ पई सी किला फतेहपुर। अज उस इतिहास की अगली लड़ी तुहाडे नाल सांझी होण लगी है। बीबी मुमताज जी जिन्हों का नाम इतिहास बड़े प्यार दे नाल लिया जाता है, उन्हों का इतिहासक स्थान है जंगल के बिल्कुल विच है। आ सारा जंगलात का स्थान है। इत्थे आपां हुण नाले तुहानूं जंगल दिखाउंदे आ, नाले स्थान के दर्शन कराउंदे आ। आओ आपां फतेह बुलाईए, वीडियो की शुरुआत करिए। वाहिगुरू जी का खालसा, वाहिगुरू जी की फतेह। बापू जी वाहिगुरू जी का खालसा, वाहिगुरू जी की फतेह। नहीं सुनता बिल्कुल, कित्थों आए जे? मैं तां पंघाले आ। पंघाले? हाँ जी। जंगल है जी। जे मैं सोचा कि ये मैं लंघ जावगा तो यह पॉसीबल नहीं है। जेडे वीर गए से भी दातर रखे उन्होंने, क्योंकि बूटे वढ़ने पैंदे हन। आ जिहड़े वड्डे वड्डे बूटे हन ये है बांस। बांस जिहड़ा ये बड़ा फलैक्सीबल तो बड़ा वड्डा बूटा हुंदा, चीड़ा जिहा हुंदा, टुटदा नहीं सौखा। ओ दूर तक लिखिया होया जदों गुरबाणी विच हंकार दे बारे समझाउणा तो उदों बांस की गल लिखी हुई है। गुरबाणी च लिखिया होया कबीर बांस बड़ाई बूढ़िया इं मत डूबो कोए। केंद्र जिहड़ा बांस आ ना इहनू उच्चे होण दा हंकार है ते हंकार दे नाल इह डुब गया भाई, ते तुसीं ना इदां डुब जिओ हंकार दे नाल। बांस बड़ाई बूढ़िया इं मत डूबो कोए, चंदन के निकटे बसै बांस सुगंध ना होए। केंद्र आ जिहड़ा वेखो बांस किन्ना वड्डा, केंद्र भावें चंदन दे कोल भी रह ले इहदे अंदर फिर चंदन की सुगंध फिर भी नहीं आती। तो असी जो हंकारे होंगे भावें सतगुरु जी के कोल रोज़ जाके बैठे रहिए, सतगुरु जी के बख्शे गुरबाणी के बख्शे गुणा की खुशबू साढ़े अंदर पैदा नहीं होंगी। बहुत संघने संघने बूटे आ बांस के। पर तुहानूं एक गल चंगी दसीए, असी कल परसों ही पहली बारी जिंदगी बांस का मुरब्बा खाधा। अच्छा जी, दसो वीडियो जिन्हें जिन्हें कदे बांस का मुरब्बा खाधा है। जे नहीं खाधा तो जरूर आप जी नूं मिल जाएगा, तुसी खायो। असी भी इत्थे मोहाली जतन सिंह हुणां ने पहली बार खवाया तो स्वाद सीगा मुरब्बा, बांस का मुरब्बा। क्या बात है, हंकार अपने थां, गुण अपने थां। आ जिहड़े वीर मिले सी हुणे कहिंदे सी ना बूटे ला रहे जंगल च, आ वेखो बूटे लाए हुए इन्हां ने। आ बूटे लगे जिहड़े चौड़े चौड़े पत्तियां वाले आ, हुणे वधण फुल्लण जंगल होर संघना होवे। आओ हुण आपां दर्शन करिए। जंगल का सन्नाटा शांति है, तो फील करो सफाई, वेखो कुदरत की सफाई। बांसा दे विच आ जिवें नहर नहीं हुंदी, ये बरसाती चो नाला है। जो बरसात लंघ के गई इत्थे बहुत पानी तेज़ वगया है। जिहड़ी थले रेत आ ना ये तो पता लगता है कि पानी बहुत तेज़ वगया है जी। इत्थे आ जिहड़ी रेत इहदी जिहड़ी जिदा बनी हुई ना, उत्थों पता लगता किन्नी तेज़ पानी वगया इत्थे, ते किन्नी सफाई है ते किन्नी कुदरत है। रोपड़ वाले हो, तुहाडे लागे किन्ना कुछ है, आके कदे दर्शन मेले करिया करो, फील करिया करो। बहुते पंजाब चों तो जंगल खत्म हो गए, तो आ हुण आपां दर्शन मेले कर लगे। सवा रस्ता अगे नौरंगपुर नूं जांदा है,
ਅਤੇ ਬੜੀ ਪਿੰਡ ਦੇ ਬਿਲਕੁਲ ਆਪਾਂ ਲਾਗੇ ਹਾਂ। ਇੱਕ ਵੱਡਾ ਸਥਾਨ ਹੈ ਬੀਬੀ ਮੁਮਤਾਜ਼ ਜੀ ਦਾ, ਜਿਹਦੀ ਅੱਗੇ ਆਪਾਂ ਸਾਂਝ ਆਪ ਜੀ ਦੇ ਨਾਲ ਵੈਸੇ ਕੀਤੀ ਹੋਈ ਹੈ ਵੀਡੀਓ ਦੇ ਵਿੱਚ। ਉਹ ਬੜੀ ਪਿੰਡ ਜਿੱਥੇ ਉਹ ਰਹਿੰਦੇ ਸਨ, ਬੰਦਗੀ ਕਰਦੇ ਸਨ, ਅਤੇ ਆਹ ਹੁਣ ਉਹਨਾਂ ਦੀ ਯਾਦ ਵਿੱਚ ਬਣਿਆ ਹੋਇਆ ਸਥਾਨ ਹੈ ਸੰਗਤ ਜੀ, ਜਿੱਥੇ ਆ ਫੁੱਲ ਬੂਟੇ ਲਾਏ ਗਏ ਹਨ। ਆਹ ਪੁਰਾਣੇ ਆਪਾਂ ਲਾਉਂਦੇ ਹੁੰਦੇ ਸੀ ਚੱਕਾ ਇੱਟ ਦਾ ਲਾ ਕੇ ਅਤੇ ਬੂਟੇ ਨੂੰ ਬਚਾਉਣ ਵਾਸਤੇ, ਟੂਟੀ ਲੱਗੀ ਹੈ। ਸਿੰਘ ਸਾਹਿਬ ਜੀ ਹੱਥ ਪੈਰ ਧੋ ਰਹੇ ਹਨ, ਨੀਲੇ ਨਿਸ਼ਾਨ ਸਾਹਿਬ ਹਨ, ਛੋਟਾ ਜਿਹਾ ਸਾਈਜ਼ ਦਾ ਇੱਕ ਨਿਸ਼ਾਨ ਸਾਹਿਬ ਛੱਤ 'ਤੇ ਲੱਗੇ ਹਨ। ਵਿਹੜਾ ਹੈ, ਸਫਾਈ ਕੀਤੀ ਹੋਈ ਹੈ, ਇੱਧਰ ਸਮਰਸੀਬਲ ਲੱਗੀ ਹੋਈ ਹੈ। ਆਲੇ ਦੁਆਲੇ ਜੰਗਲ ਹੈ, ਕੋਈ ਇੱਥੇ ਆਲੇ ਦੁਆਲੇ ਫੈਂਸ ਨਹੀਂ ਹੈ, ਅਤੇ ਜੇ ਦੇਖਿਆ ਜਾਵੇ ਤਾਂ ਇੱਧਰ ਪਹਾੜੀ ਹੈ। ਆਹ ਥੋੜ੍ਹਾ ਖੁੱਲ੍ਹਾ ਵਿਹੜਾ ਹੈ ਜਿਹੜਾ ਪੱਧਰਾ ਕੀਤਾ ਹੋਣਾ, ਮੈਂ ਵੇਖਿਆ ਹੀ ਨਹੀਂ, ਗੌਰ ਹੀ ਨਹੀਂ ਕੀਤਾ, ਮੈਂ ਲੰਘ ਗਿਆ ਵੀਡੀਓ ਬਣਾਉਂਦਾ ਬਣਾਉਂਦਾ। ਕੀੜਿਆਂ ਦਾ ਭੌਣ ਵੇਖੋ ਤੁਸੀਂ, ਇਹਨੂੰ ਕਹਿੰਦੇ ਜੀ ਭੌਣ, ਜਿੱਥੇ ਲੱਖਾਂ ਹੀ ਕੀੜੇ ਆ ਇਹ ਉਹਨਾਂ ਦੀ ਰੋਡਾਂ। ਮੈਂ ਤੁਰਿਆ ਰਹਾਂ, ਮੈਨੂੰ ਹੀ ਨਾ ਚੜ੍ਹ ਜਾਣ, ਕੀੜੇ ਹੀ ਕੀੜੇ ਆ ਜੀ। ਚਲੋ ਇਸ ਅਸਥਾਨ ਜੀ ਦੇ ਦਰਸ਼ਨ ਕਰੀਏ ਆਪਾਂ। ਸੋ ਇਹ ਅਸਥਾਨ ਬਣਿਆ ਹੋਇਆ ਜੀ, ਇੱਥੇ ਇੱਕ ਬਰਾਂਡਾ ਹੈ, ਵਿੱਚ ਕਮਰਾ ਹੈ। ਇਹ ਬੀਬੀ ਮੁਮਤਾਜ਼ ਜੀ ਦੀ ਅਸਲ ਵਿੱਚ ਸਮਾਧ ਕਹਿ ਲਓ, ਜਿਹਨੂੰ ਆਪਾਂ ਕਬਰ ਕਹਿ ਲੈਂਦੇ, ਜਿਹਨੂੰ ਮਜ਼ਾਰ ਕਹਿ ਲੈਂਦੇ ਹਾਂ, ਜਿੱਥੇ ਜਦੋਂ ਉਹਨਾਂ ਨੇ ਸਰੀਰ ਛੱਡਿਆ ਅਤੇ ਉਹਨਾਂ ਨੂੰ ਦਫਨਾਇਆ ਗਿਆ। ਆਪਾਂ ਅੰਦਰ ਦਰਸ਼ਨ ਕਰਨ ਚੱਲਦੇ ਹਾਂ। ਸੋ ਇਹ ਹੈ ਜੀ ਅਸਥਾਨ ਬਣਿਆ ਹੋਇਆ, ਧੰਨ ਧੰਨ ਬੀਬੀ ਮੁਮਤਾਜ਼ ਜੀ ਦਾ ਅਸਥਾਨ ਹੈ ਜੀ। ਇਹ ਥੜਾ ਸਾਹਿਬ ਬਣਿਆ ਹੋਇਆ ਹੁਣ, ਅਤੇ ਇਹਦੇ ਥੱਲੇ ਹੀ ਅਸਲ ਜਿਹੜੀ ਉਹਨਾਂ ਦੀ, ਜਿਹਨੂੰ ਆਪਾਂ ਕਬਰ ਕਹਿ ਲਈਏ ਜਾਂ ਮਜ਼ਾਰ ਕਹਿ ਲਈਏ, ਉਹ ਇਹਦੇ ਥੱਲੇ ਹੈ। ਵੈਸੇ ਸ਼ੀਸ਼ਾ ਲਾਇਆ ਪਰ ਬਲਰ ਕੀਤਾ, ਸ਼ੀਸ਼ਾ ਦਿਖਾਈ ਨਹੀਂ ਦਿੰਦਾ, ਹੋ ਸਕਦਾ ਕਿਸੇ ਪਾਸਿਓਂ ਰਾਹ ਵੀ ਜਾਂਦਾ ਹੋਵੇ, ਪਰ ਜੇ ਇੱਧਰੋਂ ਦੇਖੀਏ ਆਪਾਂ ਸ਼ੀਸ਼ੇ ਦੇ ਵਿੱਚੋਂ ਦੀ, ਅਤੇ ਹੁਣ ਕੁਛ ਸ਼ਸਤਰ, ਕੁਛ ਫੁੱਲ, ਕੁਛ ਖੰਡਾ ਸਾਹਿਬ ਸਜਾਏ ਹੋਏ ਹਨ, ਅਤੇ ਉਹ ਫੋਟੋ ਬਣਾ ਕੇ ਲਾਈ ਹੋਈ ਹੈ ਬੀਬੀ ਮੁਮਤਾਜ਼ ਜੀ ਦੀ। ਧੰਨ ਹਨ ਕਲਗੀਧਰ ਪਿਤਾ ਜੀ, ਧੰਨ ਹਨ ਭਾਈ ਨਿਹੰਗ ਖਾਂ ਜੀ, ਧੰਨ ਧੰਨ ਭਾਈ ਬਚਿੱਤਰ ਸਿੰਘ ਜੀ, ਅਤੇ ਇੰਨੀ ਵੱਡੀ ਧੰਨ ਬੀਬੀ ਮੁਮਤਾਜ਼। ਅਸੀਂ ਵੀ ਮਰ ਜਾਣਾ ਜਿਹਨੂੰ ਕਿਸੇ ਨੇ ਯਾਦ ਨਹੀਂ ਕਰਨਾ, ਅਤੇ ਬੀਬੀ ਮੁਮਤਾਜ਼ ਦੀ ਯਾਦ ਵਿੱਚ ਅੱਜ ਵੀ ਉਹ ਵੇਖੋ ਦੀਵੇ ਜਲ ਰਹੇ ਆ। ਇਹ ਜ਼ਿੰਦਗੀ ਦੀ ਕਮਾਈ ਦੀ ਨਿਸ਼ਾਨੀ ਹੁੰਦੀ ਜੀ ਦੀਵੇ ਜਗਣੇ। ਕੌਣ ਕਿਸੇ ਦੇ ਨਹੀਂ ਤਾਂ ਦੀਵੇ ਜਗਾਉਂਦਾ ਹੈ, ਕਿਉਂਕਿ ਕੋਈ ਨਾ ਕੋਈ ਸਤਿਕਾਰ ਆ ਕਿਸੇ ਦੇ, ਪ੍ਰੇਮ 'ਚ ਪਦਾਰਥ ਲੱਗ ਰਹੇ ਉਹਦੇ ਵਿੱਚ, ਆ ਕੇ ਕੋਈ ਜਗਾ ਕੇ ਜਾਂਦਾ ਹੋਏਗਾ, ਰੋਜ਼ ਸਵੇਰੇ ਸ਼ਾਮ ਇੱਥੇ ਆਉਂਦਾ ਹੋਏਗਾ। ਅਸੀਂ ਆਏ ਹਾਂ, ਦਰਵਾਜ਼ਾ ਖੁੱਲ੍ਹਾ ਹੈ, ਦਰਸ਼ਨ ਮੇਲੇ ਆਪਾਂ ਕਰ ਲਏ ਆ, ਆਪ ਜੀ ਦੇ ਨਾਲ ਵੀ ਸਾਂਝਾਂ ਪੈ ਗਈਆਂ ਹਨ, ਅਤੇ ਸਤਿਨਾਮ ਵਾਹਿਗੁਰੂ, ਗੁਰੂ ਸਾਹਿਬ ਕਿਰਪਾ ਕਰਨ। ਮਹਾਰਾਜ ਸਾਹਿਬ ਜੀ ਦੀਆਂ ਫੋਟੋਆਂ, ਗੋਲਕ ਭਾਈ ਸਾਹਿਬ ਜੀ ਦੇਖਣ ਦੀ ਕੋਸ਼ਿਸ਼ ਕਰ ਰਹੇ, ਥੱਲੇ ਰਾਹ ਜਾਂਦਾ ਹੋਵੇ ਤਾਂ। ਭਾਈ ਨਰਿੰਦਰ ਸਿੰਘ ਹੁਣਾਂ ਨੇ ਨੋਟਿਸ ਕੀਤਾ ਵੀ ਜਿਵੇਂ ਉਹ ਜੋਤ ਜਗਾਈ ਨਾ, ਅਤੇ ਉਹਦੇ ਨਾਲ ਹੀ ਆ ਵੇਖੋ ਪਾਈਪ ਲਾਇਆ, ਧੂੰਆਂ ਨਾ ਆਵੇ, ਸਿੱਧੀ ਪਾਈਪ ਬਾਹਰ ਥੱਲੇ। ਹੁਣ ਇੱਥੋਂ ਦਿਖਣਾ ਨਹੀਂ ਬਲਰ ਸ਼ੀਸ਼ਾ, ਆਪਾਂ ਪਿੱਛੋਂ ਜਾ ਕੇ ਦੇਖਣ ਦੀ ਕੋਸ਼ਿਸ਼ ਕਰਦੇ ਹਾਂ। ਆਹ ਦਰਵਾਜ਼ਾ ਹੈ ਜੀ ਇੱਕ ਪਿੱਛੋਂ, ਇੱਧਰੋਂ ਦੀ ਦੇਖਦੇ ਹਾਂ, ਹੈਗਾ ਜੀ। ਚਲੋ ਵਾਹਿਗੁਰੂ ਜੀ, ਇਹ ਵੀ ਚੰਗਾ, ਸਾਰੇ ਦਰਵਾਜ਼ੇ ਖੁੱਲ੍ਹੇ ਆ, ਪੌੜੀਆਂ ਥੱਲੇ ਜਾਂਦੀਆਂ। ਵਾਹ ਜੀ ਵਾਹ। ਅੱਛਾ, ਵਾਹਿਗੁਰੂ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ। ਪੱਖਾ ਚੱਲ ਰਿਹਾ ਜੀ, ਬੀਬੀ ਜੀ ਦੀ ਫੋਟੋ ਲਾਈ ਹੈ, ਅਤੇ ਇਹ ਅਸਲੀ ਹੈ ਜੀ ਉਹਨਾਂ ਦੀ ਕਬਰ, ਇੱਥੇ ਸਰੀਰ ਉਹਨਾਂ ਦਾ ਫਿਰ ਅਖੀਰ 'ਚ ਸਮਾ ਗਿਆ। ਜਦੋਂ ਸਿੱਖ ਇਤਿਹਾਸ ਵਿੱਚ ਕਿਸੇ ਵੀ ਬੀਬੀ ਦਾ ਜ਼ਿਕਰ ਕੀਤਾ ਜਾਂਦਾ ਹੈ ਤਾਂ ਬੀਬੀ ਮੁਮਤਾਜ਼ ਜੀ ਦਾ ਨਾਂ ਸਭ ਤੋਂ ਉੱਪਰ ਆਉਂਦਾ ਹੈ। ਬੜਾ ਜੀਵਨ ਕਮਾਇਆ ਹੈ, ਧੰਨ ਹਨ ਉਹ ਬੀਬੀਆਂ ਸਿੱਖ ਇਤਿਹਾਸ ਦੇ ਵਿੱਚ ਜਿਨ੍ਹਾਂ ਨੂੰ ਅੱਜ ਸਾਡੀਆਂ ਭੈਣਾਂ ਰੋਲ ਮਾਡਲ ਧਾਰਨ ਕਰ ਸਕਦੀਆਂ ਹਨ। ਪੂਰੀ ਸਾਖੀ ਤਾਂ ਇੱਥੇ ਸੁਣਾਉਣੀ ਨਹੀਂ, ਅੱਗੇ ਆਪ ਜੀ ਨੇ ਤਕਰੀਬਨ ਸਭ ਨੇ ਸੁਣੀ ਹੈ ਕਿ ਕਿਵੇਂ ਭਾਈ ਬਚਿੱਤਰ ਜੀ ਨੂੰ ਮਨ ਹੀ ਮਨ ਪਤੀ ਮੰਨ ਲਿਆ ਸੀ। ਅਜੇ ਬਚਪਨ ਦੀ ਉਮਰ ਸੀ ਅਤੇ ਪਿਤਾ ਨੂੰ ਕਹਿ ਦਿੱਤਾ ਸੀ ਹੁਣ ਕਿਤੇ ਵਿਆਹ ਨਹੀਂ ਕਰਾਉਣਾ, ਤਾਂ ਸਾਰੀ ਉਮਰ ਭਾਈ ਬਚਿੱਤਰ ਜੀ ਨੂੰ ਆਪਣਾ ਪਤੀ ਮੰਨ ਕੇ ਅਤੇ ਆਪ ਕੁਆਰੇ ਰਹਿ ਕੇ ਬਤੀਤ ਕੀਤੀ। ਇਤਿਹਾਸ ਦੱਸਦਾ ਹੈ ਕਿ ਤਕਰੀਬਨ 131 ਸਾਲ ਦੇ ਕਰੀਬ ਉਹਨਾਂ ਦੀ ਉਮਰ ਹੋਈ, ਬੜੀ ਲੰਮੀ ਉਮਰ। ਅਤੇ ਜੇ ਮੰਨ ਲਈਏ ਕਿ ਉਦੋਂ 6-7 ਸਾਲ ਦੀ ਵੀ ਉਮਰ ਹੋਵੇ ਜਦੋਂ ਇਹ ਵਾਕਿਆ ਹੋਇਆ ਸੀ, ਤਾਂ ਇਹ ਤਕਰੀਬਨ 120-125 ਸਾਲ ਉਹਨਾਂ ਨੇ ਜੱਤ ਸੱਤ ਕਮਾਇਆ ਹੈ। ਅੱਜ ਕਾਮ ਦੇ ਯੁੱਗ ਦੇ ਵਿੱਚ ਅਸੀਂ ਜੀ ਰਹੇ ਹਾਂ, ਇਹ ਗੱਲਾਂ ਅਣਹੋਣੀਆਂ ਜੀਆਂ ਲੱਗਦੀਆਂ ਹੈ ਕਿ ਸਾਰੀ ਉਮਰ ਜੀ ਜਾਣਾ, ਕਲਗੀਧਰ ਜੀ ਨੂੰ ਯਾਦ ਕਰਨਾ, ਸ਼ਸਤਰ ਸਜਾ ਲੈਂਦੇ ਸੀਗੇ ਅਤੇ ਲਾਗੇ ਬੈਠੇ ਰਹਿੰਦੇ ਸੀ ਭਾਈ ਬਚਿੱਤਰ ਸਿੰਘ ਜੀ ਦੀ ਯਾਦ 'ਚ, ਬੰਦਗੀ ਕਰਦੇ ਸੀ, ਰਹਿੰਦੇ ਕੋਟਲਾ ਨਿਹੰਗ ਖਾਂ ਸੀ,
ਜਦੋਂ ਪਿਤਾ ਨੂੰ ਕਿਹਾ ਕਿ ਮੈਨੂੰ ਇਕਾਂਤ ਹੋਰ ਚਾਹੀਦੀ ਹੈ ਅਤੇ ਪਿਤਾ ਜੀ ਨੂੰ ਕਹਿ ਕੇ ਇੱਥੇ ਸਥਾਨ ਬਣਾ ਦਿੱਤਾ ਸੀ ਜਿਹੜਾ ਆਪਾਂ ਪਹਿਲਾਂ ਦਰਸ਼ਨ ਕੀਤੇ ਆ ਇਸ ਵੇਲੇ ਲਿੰਕ ਵੀਡੀਓ ਦੇ ਉੱਪਰ ਆ ਰਿਹਾ ਜਿਸ ਨੂੰ ਅੱਜ ਗੁਰਦੁਆਰਾ ਮੁਮਤਾਜਗੜ੍ਹ ਸਾਹਿਬ ਕਿਹਾ ਜਾਂਦਾ ਹੈ ਉੱਥੇ ਰਹਿ ਕੇ ਬੰਦਗੀ ਕੀਤੀ ਆ ਉਸੇ ਸਥਾਨ ਦੇ ਲਾਗੇ ਥੱਲੇ ਅਸੀਂ ਨੀਵੇਂ ਥਾਂ ਖੜ੍ਹੇ ਹਾਂ ਜਿਸ ਥਾਂ 'ਤੇ ਅੱਜ ਉਹਨਾਂ ਦੀ ਸਮਾਧ ਬਣੀ ਹੋਈ ਹੈ ਸਿੱਖ ਸਮਾਧਾਂ ਦਾ ਕਬਰਾਂ ਦਾ ਪੁਜਾਰੀ ਨਹੀਂ ਹੈ ਸਿੱਖ ਮੜੀਆਂ ਮਸਾਣਾਂ ਦਾ ਪੁਜਾਰੀ ਨਹੀਂ ਹੈ ਪਰ ਆਉਂਦੇ ਕਿਉਂ ਹਾਂ ਇੱਥੇ ਕਿ ਜਦੋਂ ਇੱਥੇ ਆਈਏ ਅਤੇ ਜਿਹੜੀ ਸਾਡੀ ਮਰੀ ਜ਼ਮੀਰ ਹੈ ਨਾ ਅਤੇ ਕਿਤੇ ਇਹ ਜਾਗ ਜਾਵੇ ਕਿ ਬੀਬੀ ਮੁਮਤਾਜ ਜੀ ਅਸੀਂ ਤੁਹਾਨੂੰ ਆਪਣਾ ਰੋਲ ਮਾਡਲ ਬਣਾਉਂਦੇ ਹਾਂ ਜਿਵੇਂ ਤੁਸੀਂ ਜ਼ਿੰਦਗੀ ਜੀਵੀ ਹੈ ਇਹਦਾ ਮਤਲਬ ਜ਼ਿੰਦਗੀ ਜੀਵੀ ਜਾ ਸਕਦੀ ਹੈ ਇਹ ਜੱਤ ਸੱਤ ਕਮਾਇਆ ਜਾ ਸਕਦਾ ਹੈ ਇਹ ਇਕੱਲਾ ਪੁਸਤਕਾਂ 'ਚ ਲਿਖਣ ਲਈ ਨਹੀਂ ਹੈ ਵੈਸੇ ਤਾਂ ਸਿੱਖ ਕੌਮ ਕੋਲ ਇੰਨੇ ਰੋਲ ਮਾਡਲ ਹਨ ਇੰਨੀਆਂ ਬੀਬੀਆਂ ਭੈਣਾਂ ਹੋਰ ਹਨ ਪਰ ਅੱਜ ਸਿਰਫ ਗੱਲ ਬੀਬੀ ਮੁਮਤਾਜ ਜੀ ਦੀ ਕਿ ਅਸੀਂ ਵੀ ਇਹਨਾਂ ਵਰਗੇ ਜੀਵਨ ਕਮਾਈਏ ਸੋ ਜਿਹੜੀਆਂ ਭੈਣਾਂ ਹਨ ਕਦੇ ਇਸ ਵੀਡੀਓ ਨੂੰ ਵੇਖਣ ਵਾਲੀਆਂ ਉਹਨਾਂ ਨੂੰ ਵੀ ਬੇਨਤੀ ਹੈ ਰੱਜ ਰੱਜ ਕੇ ਬੀਬੀ ਮੁਮਤਾਜ ਜੀ ਦਾ ਜੀਵਨ ਪੜ੍ਹੋ ਅਤੇ ਆਪਣੇ ਮਨਾਂ ਨੂੰ ਆਪਾਂ ਪੱਕੇ ਕਰੀਏ ਕਿ ਮਹਾਰਾਜ ਜੀ ਅਰਦਾਸਾਂ ਕਰੀਏ ਕਿ ਔਖਾ ਸਮਾਂ ਵੀ ਕਦੇ ਆ ਜਾਏ ਅਤੇ ਮਹਾਰਾਜ ਜੀ ਇਹ ਕਾਮ ਸਾਨੂੰ ਡੁਲਾ ਨਾ ਸਕੇ ਹੈ ਸਾਡੀ ਇੱਕ ਵੱਡੀ ਭੈਣ ਹੋਈ ਇੱਕ ਸਾਡੀ ਬੀਬੀ ਹੋਈ ਹੈ ਜਿਸ ਦਾ ਅਸੀਂ ਸਤਿਕਾਰ ਕਰਦੇ ਹਾਂ ਉਹਨੇ ਕਮਾਇਆ ਸੀ ਗੁਰੂ ਸਾਹਿਬ ਕਿਰਪਾ ਕਰਨ ਅਸੀਂ ਵੀ ਕਮਾ ਸਕੀਏ ਅੱਜ ਇਹ ਬਿਲਕੁਲ ਜੰਗਲ ਹੈ ਜੀ ਅਸੀਂ ਇੱਥੇ ਖੜ੍ਹੇ ਹਾਂ ਹੁਣ ਵੀ ਅਸੀਂ ਜਦੋਂ ਦੇ ਖੜ੍ਹੇ ਕੋਈ ਰਸਤੇ ਤੋਂ ਹੋਰ ਬੰਦਾ ਇੱਥੋਂ ਨਹੀਂ ਨਿਕਲਿਆ ਕੋਈ ਕੋਈ ਪ੍ਰਾਣੀ ਇੱਥੋਂ ਨਿਕਲਦਾ ਹੈ ਇੱਧਰ ਪਹਾੜੀ ਹੈ ਪਹਾੜੀ ਦੇ ਪੈਰਾਂ ਵਿੱਚ ਥੋੜ੍ਹਾ ਜਿਹਾ ਪੱਧਰਾ ਸਥਾਨ ਹੈ ਜਿੱਥੇ ਅੱਜ ਉਹਨਾਂ ਦੀ ਯਾਦਗਾਰ ਬਣੀ ਹੈ ਕਦੇ ਮੁਮਤਾਜਗੜ੍ਹ ਆਏ ਸੀਗੇ ਉਦੋਂ ਸਾਨੂੰ ਪਤਾ ਹੀ ਨਹੀਂ ਸੀਗੀ ਕਿ ਇਹ ਯਾਦਗਾਰ ਹੈਗੀ ਹੈ ਅੱਜ ਪਤਾ ਲੱਗਾ ਦਰਸ਼ਨ ਮੇਲੇ ਹੋਏ ਧੰਨ ਭਾਗ ਆਓ ਫਿਰ ਅੱਗੇ ਆਪਾਂ ਚਾਲੇ ਪਾਉਂਦੇ ਜਿੱਥੇ ਸਤਿਗੁਰ ਲੈ ਕੇ ਜਾਣ ਹੋਰ ਅਸਥਾਨਾਂ ਦੀ ਆਪ ਜੀ ਦੇ ਨਾਲ ਸਾਂਝ ਪਾਉਂਦੇ ਹਾਂ ਸੰਗਤ ਜੀ ਅੱਗੇ ਯਾਤਰਾ ਚੱਲਦੇ ਚੱਲਦੇ ਅਸੀਂ ਤਕਰੀਬਨ 20-25 ਮਿੰਟ ਅੱਗੇ ਆ ਗਏ ਹਾਂ ਉਹ ਪਹਾੜ ਸੀ ਥੱਲੇ ਉਤਰ ਕੇ ਇਹ ਰੋਪੜ ਤੋਂ ਜਿਹੜੀ ਚੰਡੀਗੜ੍ਹ ਵੱਲ ਨੂੰ ਰੋਡ ਜਾ ਰਹੀ ਹੈ ਰੋਪੜ ਅਤੇ ਕੁਰਾਲੀ ਦੇ ਵਿੱਚ ਖੱਬੇ ਹੱਥ ਇੱਕ ਪਿੰਡ ਆਉਂਦਾ ਜੀ ਬ੍ਰਾਹਮਣ ਮਾਜਰਾ ਮਸ਼ਹੂਰ ਪਿੰਡ ਹੈ ਬ੍ਰਾਹਮਣ ਮਾਜਰਾ ਪਿੰਡ ਵਿੱਚ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ 6ਵੇਂ ਪਾਤਸ਼ਾਹ ਅਤੇ 10ਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਚਰਨ ਮੁਬਾਰਕ ਪਏ ਹਨ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਦੂਜਾ ਸਥਾਨ ਹੈ ਜਿਸ ਦਾ ਨਾਂ ਗੁਰੂਗੜ੍ਹ ਸਾਹਿਬ ਹੈ ਉੱਥੇ ਵੀ ਇੱਕ ਖੂਹ ਹੈ ਅਤੇ ਸਤਿਗੁਰੂ ਜਦੋਂ ਚਮਕੌਰ ਸਾਹਿਬ ਨੂੰ ਜਾ ਰਹੇ ਸਨ ਜਦੋਂ ਅਨੰਦਪੁਰ ਸਾਹਿਬ ਛੱਡਿਆ ਸੀ ਉਦੋਂ ਇੱਥੇ ਉਹਨਾਂ ਨੇ ਪੰਜ ਇਸ਼ਨਾਨਾ ਕੀਤਾ ਸੀ ਉਹ ਵੀਡੀਓ ਅਸੀਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਾਰਗ ਦੀ ਯਾਤਰਾ ਕਰਦੇ ਸੀ ਉਸ ਅਸਥਾਨ ਦੀ ਯਾਤਰਾ ਕੀਤੀ ਸੀ ਉਹ ਪਿੰਡ ਦੇ ਦੂਜੇ ਪਾਸੇ ਹੈ ਇਹ ਪਿੰਡ ਦੇ ਦੂਜੇ ਪਾਸੇ ਗੁਰਦੁਆਰਾ ਜੰਗਸਰ ਸਾਹਿਬ ਹੈ ਇਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਇੱਥੇ ਆਉਣ ਦੀ ਯਾਦ ਵਿੱਚ ਬਣਿਆ ਹੋਇਆ ਹੈ ਸੰਗਤ ਜੀ ਇਤਿਹਾਸ ਇਵੇਂ ਦੱਸਿਆ ਜਾਂਦਾ ਹੈ ਕਿ 6ਵੇਂ ਸਤਿਗੁਰੂ ਕੁਰੂਕਸ਼ੇਤਰ ਵੱਲੋਂ ਕੀਰਤਪੁਰ ਸਾਹਿਬ ਨੂੰ ਆ ਰਹੇ ਸਨ ਤਕਰੀਬਨ 25 ਸਿੰਘ ਨਾਲ ਸਨ ਇਹ 1649 ਦੀ ਗੱਲ ਹੈ 1639 ਦੀ ਉਸ ਤੋਂ ਕੁਛ ਸਾਲ ਪਹਿਲਾਂ ਇਸ ਇਲਾਕੇ ਦੇ ਰੰਗੜ ਅਤੇ ਗੁੱਜਰਾਂ ਦੇ ਨਾਲ ਬਾਬਾ ਗੁਰਦਿੱਤਾ ਜੀ ਦੀ ਅਤੇ ਇੱਕ ਹਿੰਮਤ ਚੰਦ ਹੰਡੂਰੀਆ ਜਿਹੜਾ ਰਾਜਾ ਸੀ ਹੰਡੂਰ ਦਾ ਉਹਨਾਂ ਦੀ ਇਹਨਾਂ ਗੁੱਜਰਾਂ ਅਤੇ ਰੰਗੜਾਂ ਦੇ ਨਾਲ ਜੰਗ ਹੋਈ ਸੀ ਜਿਹਦੇ ਵਿੱਚ ਉਹਨਾਂ ਨੂੰ ਹਰਾ ਦਿੱਤਾ ਸੀਗਾ ਬਾਬਾ ਗੁਰਦਿੱਤਾ ਜੀ ਹੁਣਾਂ ਨੇ ਉਸੇ ਦਾ ਬਦਲਾ ਲੈਣ ਵਾਸਤੇ ਜਦੋਂ ਇਹਨਾਂ ਨੂੰ ਖਬਰ ਪਤਾ ਲੱਗੀ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸਿਰਫ 25 ਸਿੱਖਾਂ ਦੇ ਨਾਲ ਆ ਰਹੇ ਹਨ ਅਤੇ ਇਹਨਾਂ ਨੇ ਸਤਿਗੁਰੂ ਜੀ ਦਾ ਰਸਤਾ ਰੋਕ ਲਿਆ ਇਹ ਇੱਥੇ ਇੱਕ ਗੜੀ ਸੀਗੀ ਜਿੱਥੇ ਸਤਿਗੁਰੂ ਜੀ ਨੇ ਉਸ ਵੇਲੇ ਓਟ ਲਈ ਇਸ ਗੜੀ 'ਚ ਰੁਕ ਕੇ ਅਤੇ 25 ਸਿੰਘਾਂ ਦੇ ਨਾਲ ਜੰਗ ਸ਼ੁਰੂ ਕਰ ਦਿੱਤੀ ਸ਼ਾਮ ਹੋ ਗਈ ਕੁਛ ਸਿੰਘ ਸ਼ਹੀਦ ਹੋਣ ਦੀ ਗੱਲ ਆਉਂਦੀ ਹੈ ਗੁਰੂ ਸਾਹਿਬ ਜੀ ਨੇ ਰਾਤੋਂ ਰਾਤ ਸੁਨੇਹਾ ਭੇਜ ਕੇ ਕੀਰਤਪੁਰ ਸਾਹਿਬ ਤੋਂ ਹੋਰ ਸਿੰਘਾਂ ਨੂੰ ਬੁਲਾ ਲਿਆ ਅਤੇ ਫਿਰ ਜਦੋਂ ਜ਼ਿਆਦਾ ਸਿੰਘ ਆ ਗਏ ਸਵੇਰੇ ਫਿਰ ਇਹਨਾਂ ਗੁੱਜਰਾਂ ਅਤੇ ਰੰਗੜਾਂ ਨੂੰ ਮਾਤ ਦਿੱਤੀ ਇਹ ਇੱਥੋਂ ਦਾ ਇਤਿਹਾਸ ਹੈ ਸੰਗਤ ਜੀ ਜਿਵੇਂ ਇੱਥੇ ਬੋਰਡ 'ਤੇ ਲਿਖਿਆ ਉੱਥੇ ਇਵੇਂ ਵੀ ਦੱਸਿਆ ਜਾਂਦਾ ਹੈ ਕਿ ਇੱਕ ਬ੍ਰਾਹਮਣ ਸੀ ਜਿਸ ਦੀ ਧੀ ਦਾ ਡੋਲਾ ਇਹਨਾਂ ਨੇ ਖੋਹ ਲਿਆ ਸੀ ਇਹ ਵੀ ਇੱਕ ਕਾਰਨ ਸੀ ਗੁਰੂ ਸਾਹਿਬ ਜੀ ਦੇ ਨਾਲ ਜੰਗ ਹੋਣ ਦਾ ਅਤੇ ਸਤਿਗੁਰੂ ਜੀ ਨੇ ਉਸ ਬੱਚੀ ਨੂੰ ਬਚਾਇਆ ਸੀ ਹੋਰ ਜਦੋਂ ਇੱਥੇ ਅਸੀਂ ਬਜ਼ੁਰਗਾਂ ਨੂੰ ਮਿਲੇ ਇਹਨਾਂ ਦੀ 93 ਸਾਲ ਦੀ ਉਮਰ ਹੈ ਦੱਸ ਰਹੇ ਸੀ ਕਿ ਆਹ ਸਭ ਜੰਗਲ ਜਿਹਾ ਸੀਗਾ ਇੱਥੇ ਅਤੇ ਇੱਥੇ ਛੋਟਾ ਜਿਹਾ ਸਥਾਨ ਹੁੰਦਾ ਸੀ ਅਤੇ ਪਰ 1662-63 ਦੇ ਵਿੱਚ ਕਹਿੰਦੇ ਕਿ ਸੰਤ ਗੁਰਬਚਨ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਇੱਥੇ 150 ਸਿੰਘਾਂ ਦੇ ਜਥੇ ਨਾਲ ਵੀ ਆਉਂਦੇ ਸੀ ਮਹੀਨਾ ਮਹੀਨਾ ਵੀ ਰਹੇ ਹਨ ਇੱਥੇ ਕਥਾ ਦੇ ਵੱਡੇ ਪ੍ਰਵਾਹ ਚੱਲਦੇ ਸਨ ਬਾਅਦ ਵਿੱਚ ਗੁਰਦੁਆਰਾ ਕੋਸ਼ ਵਿੱਚ ਲਿਖਿਆ ਹੋਇਆ ਕਿ ਸੰਤ ਕਰਤਾਰ ਸਿੰਘ ਜੀ ਹੁਣਾਂ ਦੇ ਉਪਰਾਲੇ ਸਦਕਾ 1975 ਵਿੱਚ ਇਹ ਵੱਡੀ ਬਿਲਡਿੰਗ ਬਣਾਈ ਗਈ
अज पिंड की एक बाई तो कलगीधर पिता जी का स्थान है, तो दूजी जी पछम की बाई कह लो इस बाई के उत्ते धन धन श्री गुरु हरगोबिंद साहब महाराज जी का स्थान है। ब्राह्मण माजरा पिंड तकरीबन 2 किलोमीटर दूर है मेन हाईवे दे उत्तों। मेन हाईवे तो तुसी सौखा ही इत्थे पहुँच सकते हो। गूगल दे लोकेशन कोऑर्डिनेट्स दिते हुए हैं, नंबर तुसी जे मैप दे विच पाओगे तो वह तुहानू इस स्थान ते लै आएगा। संगत जी अज ये स्थान थले दवान हाल बनया होया है, उपर गुरद्वारा साहब धन धन श्री गुरु ग्रंथ साहब महाराज जी का प्रकाश है, विहड़े विच असी खुड़े हाँ। इधर लोहां बनिया हुई हैं पुरानी मिट्टी दियाँ, प्रशादा पानी पकड़ वास्ते कुछ कमरे हैं रहायशी ते ग्रंथी सिंघां वास्ते। और पिछे एक खूह के भी दर्शन हो रहे हैं। खूह जे उपरों वेखीए तो नवीं इटा का है 5-6 फुट, तो असली जिहड़ा खूह है वो थले निक्कियां इटा का पुरातन खूह है, पर यह नहीं पता लगता कदों का लगा है। ये भी लिखिया मिलता है कि फिर इत्थे किसी टाइम के उत्ते जिहड़ा राजा भूप चंद होया उहदा एक किला भी सी, पर भूप चंद जिहड़ा वह महाराजा रणजीत सिंह के समय होया है। इस करके वह भी बड़ा सत्कारत राजा सी सिख कौम दे विच कि उन्होंने इस इलाके बहुत सारे गुरद्वारा साहबाना की सेवा कराई है। इत्थे गढ़ी सी बाद च किला सी, पर उहदे हुण कोई रिमेन्स नहीं मिलते जां उह इतिहासक पक्ष भी नहीं मिलता। इन्नी क इस स्थान की इतिहासक सांझ आप जी दे नाल। की नाम बापू जी आप जी का? मेरे नाम बचन सिंह। भाई बचन सिंह जी इस पिंड के रहने वाले आ, तो इन्हों की उम्र 93 साल आ, कहिंदे कोई बीमारी नहीं, 2 बजे उठते हैं, सुखनी साहब आसा दी वार, नितनेम सिमरन, क्या बात है, बंदगी करने वाली रूह है जी। अं दर्शन करना आए तो सानू मिलना आ गए। गुरु साहब जी की कृपा सदका संगत जी इस स्थान की आप जी के नाल सांझ पा के आप इस वीडियो की इत्थे समाप्ति करते हैं। हर वीडियो नू याद रखिया करो कि होर भैन भरावां नाल शेयर जरूर करना है, ये बहुत जरूरी है संगत जी, तां जो ये इतिहास घर घर पहुँचता रहे। आपां गुरु साहब जी दीआं खुशियां लैंदे रहे। अगली वीडियो च सतगुर जिथे दे दर्शन कराउणगे उत्थे दीआं सांझां तुहाडे नाल पावांगे। इन्नी क हुण सेवा प्रमाण करो, महाराज कृपा करना, आओ हुण अगे चाले पाउंदे हाँ। फतेह बुलाओ जी, वाहिगुरू जी का खालसा, वाहिगुरू जी की फतेह।